ਅੱਜ ਪਹੁੰਚੇ ਹਾਂ ਜੀ ਪਾਸੋਂ, ਕਰਤਾਰ ਕੰਬਾਈਨ ਲਈ ਹੈ ਜੀ। ਆਪਾਂ ਇੱਥੇ ਆਏ ਹਾਂ ਲੈਣ, ਅਤੇ ਇਹਦੇ ਵਿੱਚ ਜੀ ਨਵੀਆਂ ਸੋਧਾਂ ਕੀਤੀਆਂ। 2023 ਮਾਡਲ ਹੈ LX। ਇੱਕ ਤਾਂ ਇਹਦੇ ਵਿੱਚ ਆਪਾਂ ਨੂੰ ਦੇ ਰਹੇ ਆ ਜੀ ਟਿਲਟ ਸਟੇਅਰਿੰਗ ਦੇ ਰਹੇ ਆ, ਇੱਕ ਫੀਡਰ 'ਚ ਚਾਰ ਚਾਈਨਾ ਕਰਤੀਆਂ ਜੀ ਇਹਨਾਂ ਨੇ, ਠੀਕ ਹੈ ਜੀ, ਜੋ ਬੜੀ ਮਜ਼ਬੂਤੀ ਹੋ ਗਈ ਹੈ, ਟੁੱਟਦੀਆਂ ਨਹੀਂ ਗੀਆਂ ਫੱਟੀ ਨਹੀਂ। ਤਾਂ ਪਹਿਲਾਂ 2-3 ਚਾਈਨਾ ਹੁੰਦੀਆਂ ਸੀ, ਫੱਟੀ ਲੰਬੀ ਹੁੰਦੀ ਸੀਗੀ, ਉਹਦੇ ਕਾਰਨ ਇਹ ਕਰੈਕ ਬਹੁਤ ਛੇਤੀ ਹੁੰਦੀ ਸੀ, ਬੈਂਡ ਹੋ ਜਾਂਦੀ ਸੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬ੍ਰੇਕ ਚੇਂਜ ਕਰਤੀਆਂ ਜੀ, ਹੁਣ ਇਹ ਕਰਤੀਆਂ ਓਇਲ ਬ੍ਰਸ਼ ਬ੍ਰੇਕ ਕਰਤੀਆਂ, 5 ਸਪੀਡ 'ਚ ਗੇਅਰ ਹੋ ਗਿਆ ਜੀ ਇਹ। ਉਹ ਦੇਖ ਰਹੇ ਹੋ ਨਾ ਸਾਹਮਣੇ, ਉਹ ਹੈਗੀਆਂ ਜੀ ਓਇਲ ਬ੍ਰਸ਼ ਬ੍ਰੇਕ, ਤੇਲ 'ਚ ਬ੍ਰੇਕਾਂ ਕਰਤੀਆਂ ਜੀ, 5 ਸਪੀਡ 'ਚ ਇਹ। ਅਤੇ ਬਾਕੀ ਬੋਡੀ ਬਹੁਤ ਮਜ਼ਬੂਤ ਹੈ, ਫੈਨ ਬਹੁਤ ਵੱਡਾ, 6 ਬਲੇਡ ਹੈਗੇ ਫੈਨ ਦੇ ਇਹਦੇ। ਬਾਕੀ ਕਲਰ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ, ਸਾਰੀ ਮਸ਼ੀਨ ਬਹੁਤ ਵਧੀਆ ਭੱਠੀ ਪੇਂਟ ਹੋਈ ਵੀ ਹੈ। ਬਾਕੀ ਫਿਰ ਇਹਨਾਂ ਨੇ ਸਟੀਅਰਿੰਗ ਦਾ ਜਿਹੜਾ ਹੈਗਾ ਜੀ, ਇਹ ਡਬਲ ਐਕਟਿੰਗ ਸਿਲੰਡਰ ਲਾਤਾ ਹੈ, ਜਿਵੇਂ ਆਮ ਆਪਣੇ ਟਰੈਕਟਰਾਂ 'ਤੇ ਆ ਰਿਹਾ ਹੁਣ, ਡਬਲ ਐਕਟਿੰਗ ਸਿਲੰਡਰ ਕਰਤਾ ਇਹਨੇ। ਇਹ ਬਹੁਤ ਕਟਾਈ ਬਹੁਤ ਜ਼ਿਆਦਾ ਵੱਧ ਗਈ ਇੱਕ ਨਾਲ ਕੰਬਾਈਨ ਦੀ। ਇੱਕ ਬੈਂਡ ਹਿੱਸਾ ਜੀ, ਕਿਹੜਾ ਹਿੱਸਾ ਕੀਤਾ ਹੋਇਆ ਵੀ ਵਰਤੋਂ ਤਿਲਕਦਾ ਨਹੀਂ ਗਾ, ਵਰਤੋਂ ਮਸ਼ੀਨ ਉੱਪਰ ਬੁੜਕਦੀ ਨਹੀਂ ਗੀ, ਜੰਪ ਨਹੀਂ ਖਾਂਦੀ ਗੀ। ਅਤੇ ਇੱਕ ਬਹੁਤ ਹੈਵੀ ਕਰਤੀਆਂ ਮੋਰਨੀਆਂ, ਬਹੁਤ ਹੈਵੀ ਕਰਤੀਆਂ ਇਹਨਾਂ ਨੇ, ਜਿਹੜੇ ਸਪਿੰਡਲ ਹੈ ਬਹੁਤ ਹੈਵੀ ਹੋ ਚੁੱਕੇ ਹੈ, ਬਹੁਤ ਵਧੀਆ ਕੰਮ ਕਰਤਾ ਹੈ ਕਰਤਾਰ ਨੇ। ਇਹਦੇ ਉੱਪਰ ਜੀ BS3 ਇੰਜਨ ਹੀ ਆਪਾਂ ਨੂੰ ਮਿਲ ਰਿਹਾ, ਜੋ ਕਿ ਆਉਣ ਵਾਲੇ ਟਾਈਮ 'ਚ ਇਸ ਤੋਂ ਬਾਅਦ CRDA ਇੰਜਨ ਆਊਗਾ। ਬਾਕੀ ਬੈਟਰੀਆਂ ਸਿਸਟਮ ਬਹੁਤ ਵਧੀਆ, ਸੌਖਾ ਤਾਂ ਕੰਬਾਈਨਾਂ ਦੇ ਇੱਥੇ ਉੱਪਰ ਹੁੰਦਾ ਜੀ, ਇੱਥੋਂ ਲਾਉਣੀਆਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ, ਇੱਥੋਂ ਈਜ਼ਲੀ ਬੰਦਾ ਲਾ ਲੈਂਦਾ। ਬਾਕੀ ਟਾਇਰ ਸੀਟ ਦੇ ਟਾਇਰ ਹੈ ਜੀ, 916 ਦੇ ਅਗਲੇ MRF ਦੇ ਪਾਏ ਹੋਏ ਆ। ਬਾਕੀ ਰਿਮ ਬੜੇ ਮਜ਼ਬੂਤ ਕਰਤੇ ਅੱਗੇ ਨਾਲੋਂ, ਚਾਰੇ ਰਿਮ ਵੀ ਬਹੁਤ ਮਜ਼ਬੂਤ ਹੈ ਜੀ। ਸਟੀਰੀਓ ਵਗੈਰਾ ਸਭ ਕੁਛ ਨਾਲ ਹੀ ਦੇ ਰਹੇ ਹੈ, ਸਪੀਕਰ ਵਗੈਰਾ ਦਿੱਤੇ ਹੋਏ ਨਾਲ ਹੀ, ਸਾਰਾ ਕੁਛ ਸਟੀਰੀਓ ਵਗੈਰਾ ਵੀ ਸਾਰਾ ਫਿਟਡ ਹੀ ਆਉਂਦਾ ਜੀ ਇਹਨਾਂ ਦਾ। ਪਾਵਰ ਬੈਗ ਚਾਰਜਿੰਗ ਵਾਸਤੇ ਦੇਤਾ ਇਹਨਾਂ ਨੇ ਜੀ, ਉੱਪਰ ਹੀ ਚਾਰਜਿੰਗ ਲੱਗਣ ਵਾਸਤੇ। ਇਹ ਹੈਗੇ ਜੀ ਹਾਈ ਚੇਨ, ਚੇਨ ਸਪੀਡ ਲੋ, ਇਹ ਰਿਵਰਸ ਫਸਟ ਸੈਕਿੰਡ ਥਰਡ, ਇਹ ਐਕਸੀਲੇਟਰ ਹੋ ਗਿਆ ਜੀ ਇਹਨਾਂ ਦਾ, ਇਹ ਕਟਰ ਦਾ ਅਪ ਡਾਊਨ ਵਾਸਤੇ ਹੈ ਜੀ, ਇਹ ਰੀਲ ਦਾ ਅਪ ਡਾਊਨ ਵਾਸਤੇ ਹੈ, ਇਹ ਹਾਈ ਲੋ ਆ ਗਿਆ ਜੀ ਸਪੀਡ ਦਾ। ਇੱਧਰ ਦੇਤਾ ਇਹਨਾਂ ਨੇ ਪ੍ਰੈਸ਼ਰ ਦੇ ਚੱਕਰ ਐਡਜਸਟ ਕਰਨ ਵਾਸਤੇ ਜੀ, ਸਟੀਅਰਿੰਗ ਟਿਲਟ ਹੋ ਗਿਆ ਜੀ, ਇਹਦੇ ਪਿੱਛੇ ਕਰ ਸਕਦੇ ਹਾਂ ਤੁਸੀਂ, ਬਹੁਤ ਸੌਖਾ ਹੋ ਗਿਆ ਡਰਾਈਵਰ ਨੂੰ ਚਲਾਉਣ ਵਾਸਤੇ। ਡਬਲ ਪੈਡਲ ਬ੍ਰੇਕ ਕਰਤੇ ਹੈ ਜੀ, ਦੇਖੋ ਜੀ ਇੰਜਨ ਲਾਲ ਹੀਨੋ ਜਿਹਨੂੰ ਬੋਲ ਰਹੇ ਅੱਜ ਕੱਲ੍ਹ, ਟਰਬੋ 'ਚ ਬਹੁਤ ਵਧੀਆ ਕੁਆਲਿਟੀ ਹੈ ਕੰਬਾਈਨ ਦੀ ਸਾਰੀ ਜੀ, ਪੂਰਾ ਹੈਵੀ ਕੰਮ ਕੀਤਾ ਹੋਇਆ, ਟੈਂਕ ਦਾ ਕਵਰ ਪੂਰਾ ਉੱਪਰੋਂ ਟੈਂਕ ਪੂਰਾ ਕਵਰ ਕੀਤਾ ਹੋਇਆ ਜੀ, ਤਾਂ ਕਿ ਆਮ ਕੰਬਾਈਨਾਂ ਦੇ ਕਵਰ ਨਹੀਂ ਕਰਦੇ ਗੇ। ਸੀਟ ਵੀ ਐਡਜਸਟੇਬਲ ਦਿੱਤੀ ਹੋਈ ਹੈ, ਪਿੱਛੇ ਅੱਗੇ ਪਿੱਛੇ ਕਰੋ,
ਇੱਥੇ ਆ ਕੇ ਆਪਣਾ ਇੰਜਨ ਸਟੋਪਰ ਡਰਾਈਵਰ ਦੇ ਕੋਲ ਜਿਹੜਾ ਕੇਬਲ ਵਾਲਾ ਇਹ ਤਾਂ ਆਮ ਤਾਂ ਰਾਡ ਪਾ ਕੇ ਕਰਦੇ ਕੇਬਲ ਪਾਈ ਹੋਈ ਬਿਜਲੀ ਹੋ ਜਾਂਦਾ ਇੰਜਨ ਸਟੋਪ ਇਹ ਆਪਣੇ ਭਾਈ ਸਾਹਿਬ ਨੇ ਲਈ ਹੈ ਜੀ ਕੰਬਾਈਨ ਇਹਨਾਂ ਨੇ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਇਹ ਬਲੋਰ ਵੀ ਉਹਨਾਂ ਨੇ ਅੱਗੇ ਨਾਲੋਂ ਇਹ ਵੱਡਾ ਕਰਤਾ ਜੀ ਜਿਹੜਾ ਕਟਰ 'ਤੇ ਹਵਾ ਮਾਰਦਾ ਇਹ ਹੈਵੀ ਅੱਗੇ ਨਾਲੋਂ ਕਰਤਾ ਇਹ ਜੀ ਡਰਾਈਵਰ ਸਾਹਿਬ ਜਿਨ੍ਹਾਂ ਨੇ ਮਸ਼ੀਨ ਚਲਾਉਣੀ ਹੈ ਜੀ ਰੇਡੀਟਰ 'ਤੇ ਫੈਨ ਜਿਹੜਾ ਘੁੱਕਦਾ ਅੱਗੋਂ ਹਵਾ ਬਹੁਤ ਮਿਲ ਰਹੀ ਹੈ ਇੰਜਨ ਨੂੰ ਇੰਜਨ ਗਰਮ ਨਹੀਂ ਹੁੰਦਾ ਹੈਗਾ ਇਹਦੇ ਨਾਲ ਠੰਡਾ ਰਹਿੰਦਾ ਜੀ ਬਾਕੀ ਐਲੀਵੇਟਰ ਆ ਜਿਹੜੇ ਹੈਵੀ ਇਹਨਾਂ ਦੇ ਖੁੱਲ੍ਹਦੇ ਕੀਤੇ ਹੋਏ ਆ ਨੀਚੋਂ ਆਹ ਸਾਰੀ ਪਲੇਟ ਖੁੱਲ੍ਹ ਜਾਂਦੀ ਹੈ ਜੀ ਆਹ ਸਾਰਾ ਇੱਥੋਂ ਨੀਚੋਂ ਖੁੱਲ੍ਹਦਾ ਜਦੋਂ ਮਰਜ਼ੀ ਤੁਸੀਂ ਆਪਣੀ ਰੇਲ ਵਗੈਰਾ ਚੇਂਜ ਕਰਨੀ ਹੈ ਤਾਂ ਈਜ਼ੀਲੀ ਹੈ ਸਾਰਾ ਕੁਛ ਆਮ ਪਹਿਲਾਂ ਕੰਬਾਈਨਾਂ ਸਾਰਿਆਂ ਬੰਦ ਹੀ ਆਉਂਦਾ ਸੀਗਾ ਜੀ ਵਿੱਚੋਂ ਰੇਲ ਸਿੱਧੀ ਕੱਢਣੀ ਪੈਂਦੀ ਸੀ ਬਹੁਤ ਵਧੀਆ ਗਰਾਰੀਆਂ ਪੂਰੀਆਂ ਟੈਂਪਰ ਗਰਾਰੀਆਂ ਪਾਈਆਂ ਹੋਈਆਂ ਜੀ ਬੈਰਿੰਗ ਬਹੁਤ ਵਧੀਆ ਕੰਪਨੀ ਦੇ ਪਾਏ ਹੋਏ ਆ ਇਹ 5 ਸਟਾਰ ਵਾਕਰ 'ਚ ਹੈ ਜੀ ਇਹ 5 ਸਟਾਰ ਵਾਕਰ 'ਚ ਹੈ ਜੀ ਸੀਪਸ ਬਹੁਤ ਵਧੀਆ ਅੱਛੀਆਂ ਹੈਗੀਆਂ ਦਾਣਿਆਂ ਦੀ ਸਫਾਈ ਬਹੁਤ ਆਉਂਦੀ ਹੈ ਇਹਨਾਂ ਨੂੰ ਜੀਰੋ ਸੀਪ ਹੈ ਅੱਗੇ ਨਾਲੋਂ ਕੰਬਾਈਨ ਦੀ ਲੈਂਥ ਵੀ ਜ਼ਿਆਦਾ ਬੈੱਡ ਦੀ ਲੈਂਥ ਵੀ ਲੰਬੀ ਕਰਤੀ ਆ ਪਹਿਲਾਂ ਨੇ ਮਾਡਲਾਂ ਨਾਲੋਂ ਫਿਰ ਹੁੱਕ ਇਹਨਾਂ ਦਿੱਤੀ ਹੈ ਜੀ ਖੁੱਲ੍ਹਦੀ ਜਦੋਂ ਮਰਜ਼ੀ ਆਪਦਾ ਮੰਨ ਲਓ ਕੋਈ ਕਰੈਕਿੰਗ ਵਗੈਰਾ ਹੁੰਦੀ ਹੁੱਕ ਦੀ ਤਾਂ ਚੇਂਜ ਕਰ ਸਕਦੇ ਹੋ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਮੈਨੂੰ ਤਾਂ ਆਪ ਚੀਜ਼ ਬਹੁਤ ਵਧੀਆ ਲੱਗ ਰਹੀ ਹੈ ਇਹਨਾਂ ਦੀ ਜਿਹੜਾ ਇਹਨਾਂ ਨੇ ਕਰਤਾ ਨਾ ਸਪਿੰਡਲ ਬਹੁਤ ਹੈਵੀ ਕਰਤਾ ਇਹ ਤਾਂ ਆਮ ਪਹਿਲਾਂ ਨਟ ਕਰੈਕ ਹੀ ਹੋਏ ਰਹਿੰਦੇ ਹੁੰਦੇ ਸੀ ਇੱਥੋਂ ਇਹਨਾਂ ਦੇ ਫਿਰ ਇੱਕ ਇਹਨਾਂ ਨੇ ਜੀ ਕੰਬਾਈਨ ਦਾ ਡਹੀਆਂ ਲਾਤੀਆਂ ਜੀ ਇੱਥੇ ਜਦੋਂ ਕੰਬਾਈਨ ਆਪਾਂ ਖੜਾਉਣੀ ਹੈ ਜਾਂ ਕਰਨੀ ਡਹੀਆਂ ਲਾ ਕੇ ਚੱਕ ਲਾ ਕੇ ਡਹੀਆਂ ਲਾ ਦਿਓ ਟਾਇਰ ਫਰੀ ਹੋ ਜਾਂਦੇ ਪਿਛਲੇ ਦੇ ਵਜ਼ਨ ਨਹੀਂ ਰਹਿੰਦਾ ਟਾਇਰਾਂ 'ਤੇ ਦੇਖੋ ਇਹ ਹੈ ਜੀ ਉੱਧਰ ਏ ਸੀ ਕੰਬਾਈਨ ਖੜੀ ਇੱਕ ਕਟਰ ਵੀ ਇਹਨਾਂ ਨੇ ਬੜੀ ਵਧੀਆ ਅੱਗ ਨੂੰ ਔਗਰ 18 ਇੰਚੀ ਕਰਤਾ ਜੀ ਇਹਦੇ ਵਿੱਚ ਕਟਰ 'ਚ ਇਹ 16 ਇੰਚੀ ਨਾਲ ਹੈ ਜੀ ਕਟਰ ਔਗਰ ਜਿਹੜਾ 16 ਇੰਚੀ ਆ ਇਹਦੇ 'ਚ 18 ਇੰਚੀ ਆ ਜੀ ਬਹੁਤ ਵਧੀਆ ਕੁਆਲਿਟੀ ਹੈ ਜੀ ਕਟਰ ਦੀ ਵੀ ਬਾਕੀ ਚੈਨਸ ਵਗੈਰਾ ਬਹੁਤ ਹੈਵੀ ਪਾਈਆਂ ਹੋਈਆਂ ਚੈਨਾਂ ਵੀ ਸਹੀ ਹੈ ਜੀ ਸਾਰਾ ਕੁਛ ਅਤੇ ਜਿਹੜੀਆਂ ਗਰਾਰੀਆਂ ਇਹ ਵੀ ਟੈਂਪਰ ਗਰਾਰੀਆਂ ਫਿਨਿਸ਼ ਬਹੁਤ ਵਧੀਆ ਇਹਨਾਂ ਦੀ ਫਿਰ ਚੱਕਰ ਰੀਲ ਦੇ ਚੱਕਰ ਵੱਧ ਘੱਟ ਕਰਨ ਵਾਸਤੇ ਵੀ ਇਹਨਾਂ ਨੇ ਐਡਜਸਟਮੈਂਟ ਦਿੱਤੀ ਹੋਈ ਹੈ ਆਮ ਬੈਲਟ ਆਪਾਂ ਨੂੰ ਚੇਂਜ ਕਰਨੀ ਪੈਂਦੀ ਸੀ ਪਰ ਇਹਦੀ ਬੈਲਟ ਚੇਂਜ ਕਰਨ ਦੀ ਲੋੜ ਨਹੀਂ ਇਹੀ ਬੈਲਟ ਤੋਂ ਰੀਲ ਦੇ ਚੱਕਰ ਵੱਧ ਘੱਟ ਹੋ ਜਾਂਦੇ ਹੈ ਜੀ ਠੀਕ ਹੈ ਜੀ ਇਹ ਔਗਰ ਹੈ ਜੀ ਇਹਨਾਂ ਦਾ 18 ਇੰਚੀ ਪਾਇਆ ਹੋਇਆ ਇਹ ਡੀਲਕਸ ਤਿਆਰ ਹੋ ਰਹੀ ਹੈ ਜੀ ਇੱਧਰ ਪੇਂਟ ਸ਼ੋਪ ਦਾ ਕੰਮ ਹੈ ਇਹਨਾਂ ਦਾ ਇੱਧਰ ਜੋ ਟਚਿੰਗ ਵਗੈਰਾ ਕੋਈ ਕੰਮ ਕਰਦੇ ਹਾਂ ਕੋਈ ਟਚਿੰਗ ਵਗੈਰਾ ਹੋ ਜਾਂਦੀ ਹੈ ਉਹਨੂੰ ਫਿਰ ਇੱਧਰ ਆ ਕੇ ਕਲੀਅਰ ਕਰਦੇ ਆ ਇਸ ਦੇਖੋ ਜੀ ਸਭ
रेडी है, बस शाम तक सब निकल जानी है। ये है जी इन्हों डीलक्स का गेयर, हैवी गेयर, बहुत हैवी डक्शन, बहुत हैवी है। डीलक्स मॉडल लाइया हुई इन्होंने